ਮੈਂ ਗੁਰਦੀਪ ਸਿੰਘ ਆਹਲੂਵਾਲੀਆ, ਦੀਪ ਦੇ ਗਾਏ ਗੀਤ ਵਾਲਾ, ਮਨਸੂਰਵਾਲ ਕਪੂਰਥਲਾ ਤੋਂ, ਰਚਨਾ ਸ਼ਿਵ ਕੁਮਾਰ ਬਟਾਲਵੀ, ਮੇਰੇ ਗੀਤ ਦੇ ਟਾਈਟਲ ਹੈ ਮਾਂ। ਮਾਂ ਵਰਗਾ ਮਾਂ ਵਰਗਾ ਕਣ ਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ, ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕੀਆਂ ਕਮਲਾਉਂਦੇ ਹੈ, ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਵੇ। ਮਾਂ ਹੇ ਮੇਰੀ ਮਾਂ ਹੇ ਮੇਰੀ ਮਾਂ, ਤੇਰੇ ਆਪਣੇ ਦੁੱਧ ਵਰਗਾ, ਤੇਰੇ ਆਪਣੇ ਦੁੱਧ ਵਰਗਾ ਹੀ ਤੇਰਾ ਸੁੱਚਾ ਹੈ ਨਾ। ਮਾਂ ਹੇ ਮੇਰੀ ਮਾਂ, ਜੀਵ ਹੋ ਜਾਏ ਮੱਖਿਓਂ, ਆਏ ਨੀ ਤੇਰਾ ਨਾਂ ਲਿਆਂ। ਮਾਂ ਹੇ ਮੇਰੀ ਮਾਂ, ਜੇ ਇਜਾਜ਼ਤ ਦਵੇਂ, ਜੇ ਇਜਾਜ਼ਤ ਦਵੇਂ ਤਾਂ ਮੈਂ ਲੈ ਲਵਾਂ ਮਾਘੀ ਦੀ ਸੁਚੜੀ ਸੰਗਰਾਂਦ ਵਰਗਾ ਤੇਰਾ ਨਾਂ। ਮਾਂ ਹੇ ਮੇਰੀ ਮਾਂ, ਮਿਰਗਾਂ ਦੀ ਇੱਕ ਨਸਲ ਦਾ ਕਸਤੂਰੀਆਂ ਹੁੰਦਾ ਕਸਤੂਰੀਆਂ ਨੂੰ ਜਨਮ ਦਿੰਦੀ ਹੈ ਜਦੋਂ ਉਹਨਾਂ ਦੀ ਮਾਂ ਪਾਲਦੀ ਹੈ ਰੱਖ ਕੇ ਇੱਕ ਹੋਰ ਥਾਂ ਇੱਕ ਹੋਰ ਥਾਂ, ਫੇਰ ਆਉਂਦਾ ਹੈ ਸਮਾਂ ਕਰਮ ਮਹੀਣੇ ਬੱਚਿਆਂ ਨੂੰ ਭੁੱਲ ਜਾਂਦੀ
ਹੈ ਓ ਮਾਂ ਵੀ ਹੁਣੇ ਪਹੁੰਚ ਜਾਂਦੇ ਨੇ ਕਿਸੇ ਓ ਐਸੀ ਜਗ੍ਹਾ ਜਿੱਥੇ ਕਿਧਰੇ ਚੁਗਣ ਪਈਆਂ ਹੋਣ ਰਲ ਕੇ ਬੱਕਰੀਆਂ ਬੱਕਰੀਆਂ ਵੀ ਕਰਦੀਆਂ ਨਾ ਚੁੰਗਣੋ ਉਣਾ ਮਾਂ ਹੁੰਦੀ ਮਾਂ ਪਸ਼ੂ ਤੋਂ ਮਾੜੀ ਨਹੀਂ ਅਮੜੀਏ ਆਦਮ ਦੀ ਮਾਂ ਤੇਰਾ ਮੇਰਾ ਕੀ ਹੈ ਰਿਸ਼ਤਾ ਇਸ ਬਾਰੇ ਕੀ ਕਹਾਂ ਮਾਂ ਹੁੰਦੀ ਛਾਂ ਕਦੇ ਕਸਦੀ ਤੇ ਨਾ ਤੇਰੇ ਸੁੱਚੇ ਦੁੱਧ ਵਰਗਾ ਹੀ ਤੇਰਾ ਸੁੱਚਾ ਹੈ ਨਾ ਮਾਂ ਹੇ ਮੇਰੀ ਮਾਂ ਹੇ ਮੇਰੀ ਮਾਂ ਹੇ ਮੇਰੀ